ਬੇਅਦਬੀ ਕਾਂਡ ਦੇ ਵਿੱਚ ਅਕਾਲੀ ਦਲ ਨੂੰ ਚਾਹੀਦਾ ਨਹੀਂ ਸੀਗਾ ਤੁਰੰਤ ਐਕਸ਼ਨ ਲੈਣਾ? ਕਰਕੇ ਮੈਂ ਕਿਸੇ ਨੂੰ ਕੀ ਦੋਸ਼ੀ ਠਹਿਰਾ ਸਕਦਾ ਜਿਨ੍ਹਾਂ ਨੇ ਆਪਣਾ ਕੰਮ ਕੀਤਾ? ਕੱਲ੍ਹ ਤੱਕ ਸਾਹਿਬ ਦੇ ਜਥੇਦਾਰ ਨੂੰ ਬਦਲ ਦੇਣਾ ਚਾਹੀਦਾ ਜੀ ਹੁਣ? ਮੈਂ ਇੱਥੇ ਬੈਠੇ, ਮੈਂ ਤੋਂ ਅਕਾਲ ਤਖ਼ਤ ਸਾਹਿਬ ਦੇ ਅਗਵਾ ਜਥੇਦਾਰ ਬਾਰੇ ਕਾਹਨੂੰ ਕੁਛ ਕਹਾਂ? ਤੋਂ ਅਕਾਲ ਤਖ਼ਤ ਸਾਹਿਬ ਦੇ ਅਗਵਾ ਜਥੇਦਾਰ ਬਾਰੇ ਕਾਹਨੂੰ ਕੁਛ ਕਹਾਂ? ਬ੍ਰਹਮਪੁਰਾ ਜੀ, ਸੇਖਵਾਂ ਜੀ ਅਤੇ ਇਨਾਲਾ ਜੀ ਪਟਿਆਲੇ ਰੈਲੀ ਨਹੀਂ ਗਏ, ਕੀ ਕਾਰਨ ਕੀ ਹੈ ਕਿ ਟਕਸਾਲੀ ਆਗੂ ਕੀ ਘੁੱਟ ਮਹਿਸੂਸ ਕਰ ਰਹੇ ਨੇ? ਟਕਸਾਲੀ ਆਗੂ ਬਾਦਲਾਂ ਖਿਲਾਫ਼ ਨਹੀਂ ਬੋਲ ਰਹੇ, ਅਸਤੀਫਾ ਤੋਂ ਅਸਤੀਫੇ ਦੇ ਕੇ ਪਿੱਛੇ ਹਟ ਰਹੇ, ਕੀ ਆਪਣੇ ਬੱਚਿਆਂ ਦਾ ਸਿਆਸੀ ਭਵਿੱਖ ਬਚਾਉਣ ਵਾਸਤੇ ਬਾਦਲਾਂ ਖਿਲਾਫ਼ ਨਹੀਂ ਬੋਲ ਰਹੇ? ਤੁਹਾਨੂੰ ਲੱਗਦਾ ਕਿ ਸੱਚ ਸੁਣਨ ਲਈ ਤਿਆਰ ਨਹੀਂ? ਤੁਹਾਨੂੰ ਲੱਗਦਾ ਕਿ ਸੱਚ ਸੁਣਨ ਲਈ ਤਿਆਰ ਨਹੀਂ? ਅਕਾਲ ਤਖ਼ਤ ਸਾਹਿਬ 'ਤੇ ਵੀ ਨੱਕ ਮਸਤਕ ਹੋਏ ਅਤੇ ਬਹੁਤ ਦਿਨ ਤੋਂ ਬਾਅਦ ਇੱਛਾ ਸੀ ਇੱਥੇ ਦਰਸ਼ਨ ਕਰਨ ਦੀ, ਲੇਕਿਨ ਕੁਛ ਦਿਨ ਲੇਟ ਹੋ ਗਿਆ, ਇਸ ਕਰਕੇ ਅੱਜ ਮੈਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਨੱਕ ਮਸਤਕ ਹੋ ਕੇ ਹੁਣ ਆਇਆ ਔਰ ਅਰਦਾਸ ਕਰਦਾ ਸਤਿਗੁਰਾਂ ਦੀ ਕਿ ਮਿਹਰ ਭਰੇ ਹੱਥ ਰੱਖਿਓ ਔਰ ਜ਼ਿੰਦਗੀ 'ਚ ਜੋ ਕੁਛ ਹੋ ਸਕਿਆ ਠੀਕ ਹੈ, ਕਈ ਜ਼ਿੰਦਗੀ ਲੰਘਦੀਆਂ ਬੜੀਆਂ ਕੁਛ ਗਲਤੀਆਂ ਹੋਈਆਂ ਜ਼ਿੰਦਗੀ ਹੋ ਗਈ। ਸਰ ਚੀਕੇ ਜੀ ਦੀ ਵੀ ਕੁਛ ਅੱਜ ਕੁਝ ਦਿਨਾਂ ਲਈ ਆਪਣੀ ਜਿਹੜੀ ਜ਼ਿੰਮੇਵਾਰੀ ਉਹ ਤੋਂ ਫਰਕ ਹੋਏ ਨੇ, ਕੀ ਕਹਿਣਾ ਚਾਹੋਗੇ? ਨਹੀਂ ਮੈਂ ਤਾਂ ਆਪਣੀ ਚਿੱਠੀ 'ਚ ਤੁਸੀਂ ਦੇਖ ਹੀ ਲਿਆ, ਚਿੱਠੀ 'ਚ ਜੋ ਲਿਖਤਾ ਹੋਈ ਨਹੀਂ। ਮਨਜੀਤ ਸਿੰਘ ਜੀਕੇ ਜਿਹੜੇ ਅੱਜ ਉਹ ਤਾਂ ਮਨਜੀਤ ਸਿੰਘ ਹੀ ਕਹਿ ਸਕਦਾ ਵੀ ਉਹਦਾ ਕੀ ਹੈ, ਉਹਨੇ ਮੇਰੇ ਖਿਆਲ ਹੈ ਆਪਣੇ ਸੀਨੀਅਰ ਮੀਤ ਪ੍ਰਧਾਨ ਨੂੰ ਦਿੱਤਾ ਚਾਰਜ, ਉਹ ਤਾਂ ਉਹੀ ਦੱਸ ਸਕਦੇ ਵੀ ਉਹਨੇ ਮੇਰੇ ਖਿਆਲ ਕੀਤਾ ਵੀ ਹੈ, ਸ਼ਾਇਦ ਇੰਟਰਵਿਊ ਕੋਈ ਮੈਂ ਦੱਸ ਰਿਹਾ ਸੀ। ਜਿਸ ਤਰ੍ਹਾਂ ਬ੍ਰਹਮਪੁਰਾ ਜੀ, ਸੇਖਵਾਂ ਜੀ ਅਤੇ ਇਨਾਲਾ ਜੀ ਪਟਿਆਲੇ ਰੈਲੀ ਨਹੀਂ ਗਏ, ਕੀ ਕਾਰਨ ਕੀ ਹੈ ਕਿ ਟਕਸਾਲੀ ਆਗੂ ਕੀ ਘੁੱਟ ਮਹਿਸੂਸ ਕਰ ਰਹੇ ਨੇ? ਦੇਖੋ ਗੱਲ ਇਹ ਹੈ ਵੀ ਮੈਂ ਕਿਸੇ ਬਾਰੇ ਕੁਛ ਨਹੀਂ ਕਹਿ ਸਕਦਾ, ਮੈਂ ਸਿਰਫ ਜੋ ਕੁਛ ਆਪਣੀ ਚਿੱਠੀ 'ਚ ਲਿਖਿਆ ਹੋਇਆ ਨਹੀਂ, ਜਿਸ ਤਰ੍ਹਾਂ ਦੇਖੋ ਸਾਰੇ ਆਪਣੇ ਵਾਸਤੇ ਉਹ ਦੱਸ ਸਕਦੇ ਆ ਉਹਨਾਂ ਦਾ ਕੀ ਕਾਰਨ ਸੀ ਕਿਉਂ ਨਹੀਂ ਗਏ, ਉਹ ਉਹੀ ਕਹਿ ਸਕਦੇ। ਮੈਂ ਕਿਸੇ ਦੇ ਵਿਹਾਰ 'ਤੇ ਮੈਂ ਕਿਵੇਂ ਕੁਛ, ਪਾਰਟੀ 'ਚ ਬਦਲਾਵ ਦੀ ਲੋੜ ਹੈ ਜੀ? ਫਿਰ ਉਹੀ ਗੱਲ ਕਰਦੇ, ਮੈਂ ਅੱਜ ਕੁਛ ਨਹੀਂ ਕਹਿਣਾ, ਮੈਂ ਸਿਰਫ ਅੱਜ ਨਕਮਸਤ ਹੋ ਗਿਆ। ਟਕਸਾਲੀ ਆਗੂ ਬਾਦਲਾਂ ਖਿਲਾਫ਼ ਨਹੀਂ ਬੋਲ ਰਹੇ, ਅਸਤੀਫਾ ਤੋਂ ਅਸਤੀਫੇ ਦੇ ਕੇ ਪਿੱਛੇ ਹਟ ਰਹੇ, ਕੀ ਆਪਣੇ ਬੱਚਿਆਂ ਦਾ ਸਿਆਸੀ ਭਵਿੱਖ ਬਚਾਉਣ ਵਾਸਤੇ ਬਾਦਲਾਂ ਖਿਲਾਫ਼ ਨਹੀਂ ਬੋਲ ਰਹੇ? ਨਹੀਂ ਦੇਖੋ ਲਿਖਿਆ ਪਾਰਟੀ, ਇਹ ਪਾਰਟੀ 'ਚ ਬਹੁਤ ਵੱਡਾ ਕੁਰਬਾਨੀਆਂ ਅਸੀਂ ਕੀਤੀਆਂ ਔਰ ਇਹ ਪਾਰਟੀ ਧਾਰਮਿਕ ਤੌਰ 'ਤੇ ਗੁਰੂ ਗ੍ਰੰਥ ਗੁਰੂ ਘਰਾਂ ਨੂੰ ਯਾਦ ਕਰਾਉਣ ਲਈ ਬਣੀ ਸੀ, ਇਸ ਕਰਕੇ ਅਸੀਂ ਤਾਂ ਸਿਰਫ ਪਾਰਟੀ ਨਹੀਂ ਛੱਡੀ, ਉਹਦੇ ਸਿਹਤ ਨਹੀਂ ਲਾਗੂ ਕਰਦੀ ਕੁਛ ਨਹੀਂ ਹੈ, ਅਤੇ ਇਸ ਕਰਕੇ ਕਿਉਂ ਅਸੀਂ ਛੱਡੀ, ਇਹ ਕੋਈ ਐਸੀ ਗੱਲ ਨਹੀਂ, ਕੋਈ ਉਹਨਾਂ ਦੀ ਆਪਣੀ ਭਵਿੱਖ ਹੈ, ਸਾਡਾ ਆਪਣੇ ਉਹਨਾਂ ਬੱਚਿਆਂ ਦੇ ਵਾਸਤੇ ਕੋਈ ਕਿਸੇ ਤੱਕ। ਸਰ ਤੁਸੀਂ ਪਾਰਟੀ ਸਟੈਂਡ ਕੀਤੀ, ਕੁਰਬਾਨੀਆਂ ਦਿੱਤੀਆਂ, ਜੇਲਾ ਕੱਟੀਆਂ, ਮੈਂ ਫਿਰ ਉਹੀ ਗੱਲ ਕਰਦੇ, ਮੈਂ ਬਹੁਤਾ ਜੀ ਕੁਛ ਕਹਿ ਨਹੀਂ ਸਕਦਾ ਇਹਦੀ ਖਿਵਾ ਚਾਹੁੰਦਾ ਮੈਂ ਤਾਂ। ਚਲੋ ਇੱਕ ਗੱਲ ਦੱਸ ਦਿਓ ਕਿ ਪਟਿਆਲਾ ਰੈਲੀ ਦੇ ਵਿੱਚ ਮੀਡੀਆ ਦੇ ਇੱਕ ਹਿੱਸੇ ਦਾ ਬਾਈਕਾਟ ਦਾ ਸੱਦਾ ਦੇ ਦਿੱਤਾ ਗਿਆ, ਇਹਦੇ ਬਾਰੇ ਕੁਛ ਦੱਸ? ਖਾਸ ਤੌਰ 'ਤੇ ਜੀ ਪੰਜਾਬੀ ਦਾ ਸਪੋਕਸਮੈਨ। ਦੇਖੋ ਇਹਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਜਿਹਨੇ ਸੱਦਾ ਦਿੱਤਾ ਉਹੀ ਜਵਾਬ ਦੇ ਸਕਦਾ। ਤੁਹਾਨੂੰ ਲੱਗਦਾ ਕਿ ਸੱਚ ਸੁਣਨ ਲਈ ਤਿਆਰ ਨਹੀਂ? ਨਹੀਂ, ਸੱਚ ਝੂਠ ਤਾਂ ਮੈਂ ਨਹੀਂ ਕਹਿ ਸਕਦਾ ਕਿਸੇ ਬਾਰੇ, ਕੌਣ ਸੱਚ ਲਿਖਦਾ ਕੌਣ ਝੂਠ ਲਿਖਦਾ, ਲੇਕਿਨ ਮੀਡੀਆ ਵੀ ਇੱਕ ਬਹੁਤ ਵੱਡੀ ਸ਼ਕਤੀ ਹੈ ਔਰ ਉਸ ਸ਼ਕਤੀ ਨੂੰ ਪੂਰਾ ਮਾਨ ਸਤਿਕਾਰ ਮਿਲਣਾ ਚਾਹੀਦਾ। ਮੈਂ ਇਸ ਗੱਲ ਦਾ ਜਿਸ ਤਰ੍ਹਾਂ ਅਗਰੈਸਿਵ ਹੋ ਕੇ, ਚਾਹੇ ਵੀਰ ਕੌਰ ਸੀ ਚਾਹੇ ਉਹ ਹੁੰਦਰ ਸਾਹਿਬ ਸੀਗੇ,
ਚਾਹੇ ਉਹ ਆਪਣਾ ਸਰਦਾਰ ਸੁਖਬੀਰ ਸਿੰਘ ਬਾਦਲ ਸੀਗੇ, ਪ੍ਰੇਮ ਸਿੰਘ ਚੰਦੂਮਾਜਰਾ ਸੀਗੇ, ਇਹ ਮੀਡੀਆ ਦੇ ਖਿਲਾਫ ਜਿਸ ਤਰ੍ਹਾਂ ਆਪਣਾ ਗੁਬਾਰ ਕੱਢ ਰਹੇ ਨੇ, ਕਿਧਰੇ ਨਾ ਕਿਧਰੇ ਆਪਣੇ ਅੰਦਰ ਝਾਤੀ ਮਾਰਨ ਦੀ ਲੋੜ ਨਹੀਂ ਕਿ ਕਿਸੇ ਨੂੰ ਦੋਸ਼ ਦੇਣ ਦੀ ਜਾਏ? ਤਾਂ ਉਹੀ ਜਵਾਬ ਦੇ ਸਕਦੇ ਜਿਹਨਾਂ ਬੋਲਿਆ ਸੀ, ਮੈਂ ਤਾਂ ਕਿਸੇ ਵੈਸੇ ਤੁਹਾਡੀ ਇਹਦੇ ਬਾਰੇ ਮੇਰੀ ਤਾਂ ਤੁਹਾਨੂੰ ਦੱਸਦਾ, ਮੈਂ ਤਾਂ ਕਹਿੰਦਾ ਵੀ ਮੀਡੀਆ ਦੀ ਬੜੀ ਤਾਕਤ ਆ, ਮੀਡੀਆ ਵੀ ਇੱਕ ਚੌਥਾ ਥੰਮ ਗਿਣਿਆ ਗਿਆ ਡੈਮੋਕ੍ਰੇਸੀ ਦਾ, ਉਹਦੇ ਮੈਂ ਤਾਂ ਕਦੇ ਖਿਲਾਫ਼ ਨਹੀਂ ਬੋਲਿਆ, ਮੈਂ ਤਾਂ ਆਪਦੇ ਹੀ ਕਹਿ ਸਕਦਾ ਕੌਣ ਕਿਸੇ। ਪਰ ਢੀਂਡਸਾ ਸਾਹਿਬ ਜਿੱਦਾਂ ਬੀਬੀ ਜਗੀਰ ਕੌਰ ਨੇ ਕਿਹਾ ਕਿ ਅਸੀਂ ਚੀਰ ਕੇ ਰੱਖ ਦਾਂਗੇ, ਸਾਡੇ ਕੋਲ ਕੋਈ ਹੈਗਾ ਐਸੀ ਸ਼ਬਦਾਵਲੀ ਦਾ ਇਸਤੇਮਾਲ ਕਰਨਾ ਚਾਹੀਦਾ? ਫਿਰ ਉਹੀ ਗੱਲ ਕਹਿੰਦੇ ਮੈਥੋਂ ਕੁਛ ਕਾਹਨੂੰ ਪਾਉਂਦੇ, ਮੈਂ ਕੁਛ ਨਹੀਂ ਕਹਿ ਸਕਦਾ ਜੀ, ਉਹ ਜਵਾਬ ਦੇ ਸਕਦੇ ਹੈ ਜਿਹਨੇ ਇਹੋ ਜਿਹੇ ਸ਼ਬਦ ਵਰਤੇ ਨੇ, ਉਹੀ ਜਵਾਬ ਦੇ। ਅੱਛਾ ਚਲੋ, ਅਕਾਲੀ ਦਲ ਜਿਹੜਾ ਐਮਰਜੈਂਸੀ ਦੇ ਵਿੱਚ ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ ਪਿਆ ਸੀਗਾ, ਉਹ ਅੱਜ ਮਨੁੱਖੀ ਅਧਿਕਾਰ ਕਹੀ ਜਾਂਦੇ? ਮੈਂ ਤਾਂ ਹੁਣ ਮੇਰੀ ਮੈਨੂੰ ਮਾਫ਼ ਕਰੋ, ਚਲੋ ਠੀਕ ਹੈ, ਇਹਨੇ ਦੱਸ ਦਿਓ ਫਿਰ ਆਏ ਤੁਹਾਡਾ ਖੁੱਲ੍ਹ ਕੇ ਗੱਲ, ਪਾਰਟੀ ਨਿਗਾਰ ਲਈ ਕੌਣ ਜ਼ਿੰਮੇਵਾਰ ਹੈ? ਪਾਰਟੀ ਜਿਹੜੀ ਅੱਜ ਨਿਗਾਰ 'ਤੇ ਆ ਗਈ ਹੈ, ਇਹਦਾ ਕੀ ਕੀ ਕਾਰਨ ਕੀ ਹੈ? ਦੇਖੋ ਪਾਰਟੀ ਨਿਗਾਰ ਆਇਆ ਵਾ, ਪਾਰਟੀ ਦੇ ਵਿੱਚ ਗ੍ਰਾਫ ਥੱਲੇ ਗਿਆ ਵਾ ਇੱਕਦਮ, ਤੁਸੀਂ ਕਿੰਨੀ ਜ਼ਿੰਮੇਵਾਰ ਸਮਝਦੇ 70 ਸੀਟਾਂ ਤੋਂ ਸਿੱਧਾ 10 ਪਾਰਟੀ ਬੈਠ ਕੇ ਫੈਸਲਾ ਕਰੇ ਨਾ ਕੀ ਕਰਨੇ, ਉਹ ਪਾਰਟੀ ਬੈਠ ਸਵੈ ਚਿੰਤਨ ਦੀ ਲੋੜ ਹੈ, ਉਹ ਤਾਂ ਨੈਚੁਰਲੀ ਕੋਈ ਵੀ ਪਾਰਟੀ ਹੁੰਦੀ ਹੁੰਦੀ ਹੈ, ਸਵੈ ਚਿੰਤਨ ਦੀ ਲੋੜ ਹੈ, ਉਹ ਹਰ ਪਾਰਟੀ ਨੂੰ ਲੋੜ ਹੈ, ਹਰੇਕ ਨੂੰ ਲੋੜ ਹੈ, ਜਿਹਦੇ ਹੋਵੇ ਤਾਂ ਕੁਦਰਤੀ ਹੈ ਕਿ ਆਪਣੀ ਸਿਹਤ ਨੂੰ ਬਦਲ ਦੇਣਾ ਚਾਹੀਦਾ ਜੀ। ਹੁਣ ਮਿਹਰਬਾਨੀ, ਸਟੇਟਮੈਂਟ ਦੇ ਵਿੱਚ ਜਿਹੜਾ ਸੀਗਾ ਤੁਸੀਂ ਟਕਸਾਲੀ ਅਕਾਲੀ ਹੋ, ਤੁਹਾਡਾ ਇੱਕ ਲੰਮਾ ਸੰਘਰਸ਼ ਭਰਿਆ ਜੀ, ਬੇਅਦਬੀ ਕਾਂਡ ਦੇ ਵਿੱਚ ਅਕਾਲੀ ਦਲ ਨੂੰ ਚਾਹੀਦਾ ਨਹੀਂ ਸੀਗਾ ਤੁਰੰਤ ਐਕਸ਼ਨ ਲੈਂਦਾ? ਉਹਨਾਂ ਨੇ ਐਕਸ਼ਨ ਲਿਆ, ਉਦੋਂ ਕਮਿਸ਼ਨ ਬਣਾਇਆ, ਪਰ ਕਮਿਸ਼ਨ ਦੀ ਰਿਪੋਰਟ ਨਹੀਂ ਲੱਗ ਰਹੀ, ਫਿਰ ਉਹਨਾਂ ਨੇ ਰੌਲਾ ਪਿਆ ਕਿ ਨਹੀਂ CBI ਨੂੰ ਦੇ, CBI ਨੂੰ ਦੇ। ਇਸ ਕਰਕੇ ਮੈਂ ਕਿਸੇ ਨੂੰ ਕੀ ਦੋਸ਼ੀ ਠਹਿਰਾ ਸਕਦਾ ਜਿਨ੍ਹਾਂ ਨੇ ਆਪਦਾ ਕੰਮ ਕੀਤਾ? ਤਾਂ ਕੱਲ੍ਹ ਤੱਕ ਸਾਹਿਬ ਦੇ ਜਥੇਦਾਰ ਨੂੰ ਬਦਲ ਦੇਣਾ ਚਾਹੀਦਾ ਜੀ ਹੁਣ? ਮੈਂ ਇੱਥੇ ਬੈਠੇ, ਮੈਂ ਤੋਂ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਬਾਰੇ ਕਾਹਨੂੰ ਕੁਛ ਕਹਾਂ? ਅਸੀਂ ਪਾਰਟੀ ਮੈਂ ਕੁਛ ਨਹੀਂ ਕਹਿਣਾ ਤੁਹਾਨੂੰ, ਕਿਉਂਕਿ ਕਿਉਂ ਤੁਸੀਂ ਮੜ ਮੁੜ ਕੇ ਮੈਨੂੰ ਮੇਰੇ 'ਤੇ